ਮੈਂ ਪੰਜਾਬ ਟੀਵੀ ਵੇਖਣ ਵਾਲੇ ਦਰਸ਼ਕਾਂ ਦਾ ਮੇਰੇ ਵੱਲੋਂ ਯਾਨੀ ਕਿ ਸਾਹਿਲ ਮਹਿਤਾ ਵੱਲੋਂ ਬਹੁਤ ਬਹੁਤ ਸਵਾਗਤ। ਤੁਸੀਂ ਸਭ ਜਾਣਦੇ ਹੋ ਕਿ ਹਮੇਸ਼ਾ ਦੀ ਤਰ੍ਹਾਂ ਜਿਹੜੀਆਂ ਪੰਜਾਬ ਸਰਕਾਰ ਦੀਆਂ ਉਪਲਬਧੀਆਂ ਜਿਹੜੀਆਂ ਤੁਹਾਨੂੰ ਦੱਸੀਆਂ ਜਾਂਦੀਆਂ ਨੇ, ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹੁੰਦੇ ਨੇ ਮਨੀਸ਼ ਮਹਾਜਨ, ਜਿਹੜੇ ਕਿ ਕਾਂਗਰਸੀ ਆਗੂ ਨੇ, ਤੇ ਹਮੇਸ਼ਾ ਦੀ ਤਰ੍ਹਾਂ ਅੱਜ ਫੇਰ ਸਾਡੇ ਨਾਲ ਮੌਜੂਦ ਨੇ, ਤੇ ਇਹਨਾਂ ਦੇ ਨਾਲ ਅੱਜ ਆਪਾਂ ਚਰਚਾ ਕਰਾਂਗੇ ਕਿਹੜੀਆਂ ਕਿਹੜੀਆਂ ਪੰਜਾਬ ਸਰਕਾਰ ਨੇ ਹੋਰ ਉਪਲਬਧੀਆਂ ਜਿਹੜੀਆਂ ਪੰਜਾਬ ਦੇ ਵਿੱਚ ਕੀਤੀਆਂ ਨੇ, ਤੇ ਆਓ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਦੱਸੋ ਜੀ, ਜਿਹੜੀਆਂ ਨਗਰ ਨਿਗਮ ਚੋਣਾਂ ਦੇ ਵਿੱਚ ਕਾਂਗਰਸ ਨੇ ਹੁਣ ਜਾਂ ਫਿਰ ਜਿੱਤ ਪ੍ਰਾਪਤ ਕੀਤੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਸਾਡੇ ਨਗਰ ਨਿਗਮ ਦੀਆਂ ਜਿਹੜੀਆਂ ਵੀ ਚੋਣਾਂ ਹੋਈਆਂ ਨੇ ਜੀ ਉਹਦੇ ਵਿੱਚ ਪੰਜਾਬ ਸਰਕਾਰ ਨੇ ਹੁਣ ਜਾਂ ਫਿਰ ਜਿੱਤ ਕਾਂਗਰਸ ਨੇ ਕੀਤੀ, ਜੀ ਉਹਦੇ ਵਿੱਚ ਲੋਕਾਂ ਨੇ ਵਿਸ਼ਵਾਸ ਜਤਾਇਆ ਵਾ ਵੀ ਕਾਂਗਰਸ ਪਾਰਟੀ 'ਤੇ ਵਿਸ਼ਵਾਸ ਜਤਾਇਆ, ਕੈਪਟਨ ਅਮਰਿੰਦਰ ਸਿੰਘ 'ਤੇ ਵਿਸ਼ਵਾਸ ਜਤਾਇਆ ਜੀ ਵੀ ਲੋਕਾਂ ਨੂੰ ਵਿਸ਼ਵਾਸ ਆ ਵੀ ਜਿਹੜੇ ਵਾਅਦੇ ਕੈਪਟਨ ਅਮਰਿੰਦਰ ਸਿੰਘ ਨੇ ਕੀਤੇ ਆ ਉਹ ਪੂਰੇ ਕਰੂਗਾ, ਜੀ ਅਤੇ ਲੋਕਾਂ ਨੇ ਪੂਰਾ ਵਿਸ਼ਵਾਸ ਦਵਾਇਆ ਕਿ ਇਹ ਪੂਰੇ ਹੋਣਗੇ। ਜੀ ਜਿੱਦਾਂ ਹੁਣ ਆਪਾਂ ਗੱਲ ਕਰੀਏ ਕਰਜ਼ਾ ਮਾਫ਼ੀ ਦੀ, ਜੀ ਉਹ 7 ਜਨਵਰੀ ਨੂੰ ਪਹਿਲੀ ਕਿਰਸਤ ਉਹ ਪੰਜਾਬ ਸਰਕਾਰ ਨੇ ਅਲਾਟ ਕਰ ਦੇਣੀ, ਜੀ ਉਹ ਜਿੰਨੇ ਵੀ 2 ਲੱਖ 2.5 ਲੱਖ ਦੇ ਜਿੰਨੇ ਵੀ 1500 ਕਰੋੜ ਤੋਂ ਲੈ ਕੇ 2000 ਕਰੋੜ ਤੱਕ ਦੀ ਜਿਹੜਾ ਕਰਜ਼ਾ ਉਹ ਮਾਫ਼ੀ ਹੋ ਜਾਣੀ ਹੈ। ਜੀ ਠੀਕ ਹੈ, ਜੇ ਆਪਾਂ ਗੱਲ ਕਰੀਏ ਹੁਣ ਨਿਵੇਸ਼ ਕਰਨ ਦੀ, ਜੋ ਕੈਪਟਨ ਸਾਹਿਬ ਦੇ ਮਨ 'ਚ ਗੱਲ ਸੀਗੀ ਆਪਾਂ ਨਿਵੇਸ਼ ਕਰੀਏ ਅਤੇ ਜਿਹੜਾ ਰੁਜ਼ਗਾਰ ਪੈਦਾ ਹੋਵੇ, ਜਿੱਦਾਂ ਹੁਣ ਰਬੜ ਫੈਕਟਰੀ ਲਈ ਪੰਜਾਬ ਸਰਕਾਰ ਨੇ 5000 ਕਰੋੜ ਰੁਪਈਆ ਅਲਾਟ ਕੀਤਾ, ਉਹ ਇਸ ਕਰਕੇ ਕੀਤਾ ਉਹਦੇ ਵਿੱਚ ਘੱਟੋ ਘੱਟ 3500 ਜਵਾਨ ਸਾਡਾ ਨੌਕਰੀ ਮਿਲੂਗੀ ਉਹਨੂੰ, ਜੀ ਕਿਸੇ ਤਰ੍ਹਾਂ ਦੀ ਨੌਕਰੀ, ਜੇ ਕੋਈ ਇਹਨੇ ਪਲੱਸ ਟੂ ਕੀਤੀ ਉਹਨੂੰ ਉਸ ਲੈਵਲ ਦੀ ਨੌਕਰੀ, ਜੇ ਕਿਸੇ ਨੇ ਬਾਅਦ ਇੰਜੀਨੀਅਰਿੰਗ ਕੀਤੀ ਉਹਨੂੰ ਉਸ ਲੈਵਲ ਦੀ ਨੌਕਰੀ, ਜੀ ਵੀ ਨੌਕਰੀ ਪ੍ਰੋਵਾਈਡ ਹੋਊਗੀ। ਮਤਲਬ ਤੁਹਾਡੇ ਕਹਿਣ ਦਾ ਮਤਲਬ ਵੀ ਕਿਤੇ ਨਾ ਕਿਤੇ ਜਿਹੜਾ ਵਾਅਦਾ ਕੀਤਾ ਗਿਆ ਸੀਗਾ ਪੰਜਾਬ ਸਰਕਾਰ ਦੇ ਵੱਲੋਂ ਘਰ ਘਰ ਨੌਕਰੀ ਦਾ, ਉਹਦੀ ਜਿਹੜੀ ਸ਼ੁਰੂਆਤ ਹੈ ਪੰਜਾਬ ਸਰਕਾਰ ਜਿਹੜਾ ਇਨਵੈਸਟ ਕਰਕੇ ਜਿਹੜਾ ਇਹਨਾਂ ਨੇ ਕੀਤਾ ਉਹ ਕਰਨ ਜਾ ਰਹੀ। ਬਿਲਕੁਲ ਜੀ, ਜਿਹੜਾ ਹੁਣ ਇੱਕ ਜਿਹੜੇ ਇਨਵੈਸਟ ਕਰਨ ਦੀ ਗੱਲ ਕੀਤੀ ਹੈ ਤੇ ਇੱਕ ਇੱਕ 10000 ਕਰੋੜ ਰੁਪਈਆ ਪੰਜਾਬ ਸਰਕਾਰ ਨੇ ਇਨਵੈਸਟ ਕੀਤਾ ਵਾ ਵੱਖਰੀ ਵੱਖਰੀ ਕੰਪਨੀਆਂ ਵਿੱਚ, ਜਿੱਦਾਂ ਓਲਾ ਕੈਬ 'ਚ ਕੋਈ, ਟੈਕਸੀਆਂ 'ਚ ਕੋਈ, ਇੱਦਾਂ ਦੇ ਕੀਤਾ ਵਾ ਵੀ ਕਿਸੇ ਤਰੀਕਾ ਜਵਾਨਾਂ ਨੂੰ ਕੋਈ ਨੌਕਰੀ ਦਾ ਸਾਧਨ ਮਿਲੇ ਜੀ, ਉਹਦੇ ਵਿੱਚ ਘੱਟੋ ਘੱਟ 30000 ਮੁੰਡਾ ਨੂੰ ਨੌਕਰੀ ਮਿਲਣੀ ਹੈ ਜੀ ਕਿਸੇ ਤਰੀਕੇ ਨਾਲ, ਜਿੱਦਾਂ ਮੰਨ ਲਓ ਕਿਸੇ ਨੂੰ ਕਾਰ ਲੋਨ ਘੱਟ 'ਤੇ ਮਿਲੇਗੀ ਜਾਂ ਕਿਸੇ ਤਰੀਕੇ ਨਾਲ ਕੋਈ ਨਾ ਕੋਈ ਨੌਕਰੀਆਂ ਮਿਲਣੀਆਂ ਨੇ। ਜਿੱਦਾਂ ਹੁਣ ਆਪਾਂ ਗੱਲ ਕਰੀਏ ਝੋਨੇ ਦੀ ਪੈਦਾਵਾਰ ਦੀ, 52% ਝੋਨੇ ਦੀ ਪੈਦਾਵਾਰ ਵੱਧ ਹੋਈ ਹੈ ਪੰਜਾਬ 'ਚ ਜੀ, ਠੀਕ ਹੈ ਪਹਿਲਾਂ ਆਉਂਦੀਆਂ ਜਿੰਨੀਆਂ ਫਸਲਾਂ ਜੀ, ਉਹਦੇ ਨਾਲ ਚਲੋ ਝੋਨੇ ਦੀ ਜਿਹੜੀ ਹੋਈ ਆ ਆਪਣੇ ਪੈਸੇ ਮਿਲੇ ਜਾਂਦੇ ਜ਼ਿਮੀਂਦਾਰਾਂ ਨੂੰ, 48 ਘੰਟੇ ਦੇ ਵਿੱਚ ਪੇਮੈਂਟ ਆਉਂਦੀ ਰਹੀ ਹੈ ਜੀ, ਜ਼ਿਮੀਂਦਾਰ ਨੂੰ ਮਾਸਾ ਖਰਾਬ ਨਹੀਂ ਹੋਣਾ ਪਿਆ, ਮੰਡੀਆਂ 'ਚ ਰੁੱਲਣਾ ਨਹੀਂ ਪਿਆ। ਅੱਜ ਤੋਂ ਪਹਿਲਾਂ ਜੇ ਸਰਕਾਰ ਦੀ ਗੱਲ ਕਰੀਏ ਅਕਾਲੀ ਸਰਕਾਰ ਦੀ, ਉਹਦੇ ਵਿੱਚ ਤੇ ਮਤਲਬ ਮਹੀਨਾ ਮਹੀਨਾ ਪੇਮੈਂਟਾਂ ਨਹੀਂ ਆਉਂਦੀਆਂ ਜੀ, ਤੇ ਜ਼ਿਮੀਂਦਾਰ ਭੁੱਖਾ ਮਰ ਜਾਂਦਾ ਸੀ ਤੇ ਉਹਨੂੰ ਤਰਲਿਆਂ ਤੱਕ ਵੀ ਕੱਢਣੇ ਪੈ ਜਾਂਦੇ ਸੀ। ਅੱਜ 48 ਘੰਟਿਆਂ 'ਚ ਪੇਮੈਂਟ ਆ ਗਈ ਉਹਨੂੰ, ਜਿਹੜਾ ਆਪਣੀ ਰਿਲੀਫ ਮਿਲੀ, ਜਿੰਨੀ ਵੀ ਉਹਨੇ ਘਰ ਦੀਆਂ ਲੋੜਾਂ ਪੂਰੀਆਂ ਕਰਨੀਆਂ ਸੀ ਉਹਦੇ ਵਿੱਚ ਉਹਨੂੰ ਰਿਲੀਫ ਮਿਲੀ ਜੀ। ਮੇਰੇ ਹਿਸਾਬ ਨਾਲ ਜ਼ਿਮੀਂਦਾਰ ਇਸ ਵੇਲੇ ਪੂਰਾ ਖੁਸ਼ ਹੈ ਕਾਂਗਰਸ ਸਰਕਾਰ ਤੇ ਇਸ ਚੱਕਰ 'ਚ। ਹੁਣ ਜੇ ਮੰਨ ਲਓ ਆਪਾਂ ਜੀ ਗੰਨੇ ਦੀ ਗੱਲ ਕਰੀਏ, ਪਹਿਲਾਂ ਗੰਨਾ ਨਹੀਂ ਪੰਜਾਬ ਕੋਈ ਲਾਜ ਕੁਛ ਵੀ, ਗੰਨਾ ਗੰਨੇ ਦੀ ਪੇਮੈਂਟ ਹੀ ਨਹੀਂ ਆਉਂਦੀ, ਅੱਜ ਗੰਨੇ ਦੀ ਪੇਮੈਂਟ ਵੀ ਉਸੇ ਹਿਸਾਬ ਨਾਲ ਆ ਰਹੀ ਹੈ ਟੋਪੋ ਤਾਪ, ਠੀਕ ਹੈ 310 ਰੁਪਈਏ ਪ੍ਰਤੀ ਕੁਇੰਟਲ ਗੰਨੇ ਦਾ ਭਾਅ ਆ, ਤੇ ਐਤਕੀ ਪਰਮਾਤਮਾ ਵੱਲੋਂ ਜਾਂ 500 ਕੁਇੰਟਲ ਵੀ 1 ਕਿੱਲੇ 'ਚੋਂ ਗੰਨਾ ਲਿਆ ਜੀ, ਤੇ ਉਹਦੀ ਪੇਮੈਂਟ 500 ਕੁਇੰਟਲ ਦੀ ਵੇਖ ਲਓ ਕਿੰਨਾ ਕਿੰਨੀ ਪੇਮੈਂਟ ਬਣਦੀ ਹੈ। ਤੇ ਉਹ ਜ਼ਿਮੀਂਦਾਰ ਨੂੰ ਆਪਣਾ ਕਰਜ਼ਾ ਲਾਉਣ 'ਚ ਵੀ ਸਿਖਾਈ ਹੋਈ, ਹਰ ਚੀਜ਼ 'ਚ ਸਿਖਾਈ ਹੋਈ, ਠੀਕ ਹੈ ਉਹ ਅੱਜ ਪੰਜਾਬ ਸਰਕਾਰ ਦੇ ਪੂਰੇ ਗੁਣ ਗਾ ਰਿਹਾ ਵਾ, ਤੇ ਇਹੋ ਗੱਲਾਂ ਨਾਲ ਮੈਨੂੰ
ਜੀ ਮਤਲਬ ਜਿਹੜਾ ਹੁਣ ਇੱਕ ਗੱਲ ਕਰਦੇ ਆ, ਜਿਹੜੀ ਸੈਂਟਰ ਦੀ ਗੱਲ ਕਰਦੇ ਆ, ਰਾਹੁਲ ਗਾਂਧੀ ਜਿਹੜੇ ਭਾਰਤ ਤੇ ਗੱਲ ਕਰਦੇ ਆ ਜੀ, ਦਿੱਲੀ ਦੀ, ਜਿੱਥੇ ਕਿ ਕਾਂਗਰਸ ਪਾਰਟੀ ਦਾ ਨਵਾਂ ਪ੍ਰਧਾਨ ਜਿਹੜਾ ਰਾਹੁਲ ਗਾਂਧੀ ਜੀ ਨੂੰ ਬਣਾ ਦਿੱਤਾ ਗਿਆ, ਕੀ ਸਮਝਦੇ ਹੋ ਤੁਸੀਂ 2019 ਚ ਕੀ ਰਾਹੁਲ ਗਾਂਧੀ ਜੀ ਦੇ ਆਲ ਇੰਡੀਆ ਦੇ ਕਾਂਗਰਸ ਦੇ ਪ੍ਰਧਾਨ ਮੰਨਣ ਕੋ ਫਾਇਦਾ ਹੋ ਸਕਦਾ ਕਾਂਗਰਸ ਨੂੰ? ਜੀ ਰਾਹੁਲ ਗਾਂਧੀ ਜੀ ਜਿਹੜੇ ਪ੍ਰਧਾਨ ਬਣਾ ਨਿਯੁਕਤ ਕੀਤੇ ਗਏ ਨੇ ਜੀ, ਉਹ ਬੜੀ ਵਧੀਆ ਸੋਚ ਨਾਲ ਉਹਨਾਂ ਨੂੰ ਨਿਯੁਕਤ ਕੀਤਾ। ਇੱਕ ਤੇ ਸਾਰੇ ਯੂਥ ਨੂੰ ਹੁੰਗਾਰਾ ਮਿਲੂਗਾ, ਅੱਗੇ ਆਉਣ ਦਾ ਮੌਕਾ ਮਿਲੇਗਾ। ਰਾਹੁਲ ਗਾਂਧੀ ਜਦੋਂ ਪਹਿਲਾਂ ਵੀ ਆਲ ਇੰਡੀਆ ਦੇ ਉਪ ਪ੍ਰਧਾਨ ਸਨ ਜੀ, ਉਦੋਂ ਵੀ ਉਹਨਾਂ ਨੇ ਤੁਸੀਂ ਦੇਖਿਆ ਹੋਣਾ ਕਿੰਨੀਆਂ ਟਿਕਟਾਂ ਐਮ ਪੀ ਦੀਆਂ ਜਿਹੜੀਆਂ ਯੂਥ ਨੂੰ ਦਿੱਤੀਆਂ ਜੀ। ਸਾਡਾ ਜਿਹੜਾ ਕੈਰੀਅਰ ਆ ਯੂਥ 'ਤੇ ਹੀ ਟਿਕਿਆ ਜੀ, ਯੂਥ ਦੀ ਨਵੀਂ ਸੋਚ ਹਰ ਚੀਜ਼ 'ਤੇ ਟਿਕਿਆ। ਜੇ ਉਹ ਬਣੇ ਨੇ ਉਹਨਾਂ ਨੇ ਗਾਂ 2019 ਵਿੱਚ ਵੱਧ ਤੋਂ ਵੱਧ ਯੂਥ ਨੂੰ ਅੱਗੇ ਕਰਨਾ ਤੇ ਵਧੀਆ ਸੋਚ ਨਾਲ 2019 ਵਿੱਚ ਕਾਂਗਰਸ ਪਾਰਟੀ ਨੂੰ ਜਿੱਤ ਦਾ ਮੂੰਹ ਵੇਖਣਾ। ਉਹ ਜੀ ਜੀ ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਹੜੇ ਰਾਹੁਲ ਗਾਂਧੀ ਜਿਹੜੇ ਪ੍ਰਧਾਨ ਬਣੇ ਨੇ ਕਿਤੇ ਨਾ ਕਿਤੇ ਯੂਥ ਨੇ ਤੇ ਯੂਥ ਨੂੰ ਅੱਗੇ ਲੈ ਕੇ ਚੱਲਣਗੇ, ਤੇ ਪਹਿਲਾਂ ਵੀ ਜਿਹੜਾ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਯੂਥ ਉਹਨਾਂ ਨੇ ਅੱਗੇ ਲੈ ਕੇ ਗਏ ਨੇ, ਹਾਲਾਂਕਿ ਉਦੋਂ ਉਪ ਪ੍ਰਧਾਨ ਸੀ, ਹੁਣ ਉਹ ਪ੍ਰਧਾਨ ਬਣ ਗਏ ਨੇ, ਤੇ 2019 ਦੇ ਵਿੱਚ ਜਿਹੜਾ ਪ੍ਰਧਾਨ ਬਣਨ ਦੇ ਨਾਲ ਉਹਨਾਂ ਦਾ ਜਿਹੜਾ ਕਾਂਗਰਸ ਪਾਰਟੀ ਨੂੰ ਬਹੁਤ ਹੀ ਫਾਇਦਾ ਮਿਲਣ ਵਾਲਾ। ਹਾਂਜੀ ਬਿਲਕੁਲ, ਜਿਹੜਾ 2019 ਚ ਪੂਰਾ ਫਾਇਦਾ ਮਿਲੂਗਾ ਤੇ ਮੋਦੀ ਨੂੰ ਇੱਕ ਵਾਰੀ ਹਾਰ ਦਾ ਮੂੰਹ ਵੇਖਣਾ ਪਏਗਾ। ਜੀ ਬਿਲਕੁਲ, ਤੇ ਗੱਲ ਕਰਦੇ ਆ ਜੀ ਅੱਗੇ ਫਿਰ ਸੈਂਟਰ ਦੀ ਹੀ ਗੱਲ ਕਰਦੇ ਆ, 2G ਸਕੈਮ ਘੁਟਾਲਾ ਜਿਹੜਾ ਸੀਗਾ ਕਾਂਗਰਸ ਦੇ ਉੱਤੇ ਜਿਹੜਾ ਕੇਸ ਚੱਲਦਾ ਸੀਗਾ, ਉਹਦੇ ਚ ਕਲੀਨ ਚਿੱਟ ਮਿਲੀ ਆ ਕਾਂਗਰਸ ਨੂੰ ਉਹਦੇ ਬਾਰੇ? 2G ਸਕੈਮ ਪਹਿਲਾਂ ਵੀ ਜਿਹੜਾ ਮੋਦੀ ਜੀ ਗਲਤ ਨੀਤੀਆਂ ਨਾਲ ਹਰ ਚੀਜ਼ ਗਲਤ ਤਰੀਕੇ ਨਾਲ ਫਸਾਉਣ ਦੀ ਕੋਸ਼ਿਸ਼ ਕਰਦੇ, 1,76,000 ਕਰੋੜ ਰੁਪਏ ਦਾ ਘੁਟਾਲਾ ਇਹਨਾਂ ਨੇ ਕਿਹਾ ਕਿ ਜਿਹੜਾ ਕਾਂਗਰਸ ਪਾਰਟੀ ਨੇ ਕੀਤਾ, ਉੜਤੇ ਉਹਨਾਂ ਨੂੰ ਕਲੀਨ ਚਿੱਟ ਮਿਲੀ ਕਾਂਗਰਸ ਪਾਰਟੀ ਨੂੰ ਜੀ। ਇਸ ਤੋਂ ਵੱਡੀ ਚਪੇੜ ਨਹੀਂ ਹੈਗੀ ਮੋਦੀ ਦੇ ਮੂੰਹ ਤੇ ਜੀ, ਜਿਹੜੀ 1,76,000 ਕਰੋੜ ਦੀ ਕਲੀਨ ਚਿੱਟ ਮਿਲੀ ਆ ਜੀ। ਠੀਕ ਹੈ, ਜੇ ਅਜੇ ਅਜੇ ਵੀ ਲੋਕਾਂ ਨੂੰ ਇਹ ਗੱਲ ਦਾ ਵਿਸ਼ਵਾਸ ਹੋ ਗਿਆ, ਹੁਣ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਹੋ ਗਿਆ ਜੀ ਵੀ ਜਿਹੜੀ ਹੈਗੀ ਆ ਜਿਹੜੀ ਸਰਕਾਰ ਆ ਜਿਹੜੀ ਬੀਜੇਪੀ ਦੀ ਜੀ, ਉਹ ਲੋਟੂ ਟੋਲਾ ਇਕੱਠਾ ਹੋਇਆ ਜੀ, ਉਹਨਾਂ ਜਿੰਨੀਆਂ ਹੀ ਪਹਿਲਾਂ ਜਿੰਨੀਆਂ ਨੀਤੀਆਂ ਸ਼ੁਰੂ ਹੋਈਆਂ, ਜਿੰਨੀਆਂ ਵੀ ਸ਼ੁਰੂ ਕੀਤੀਆਂ ਸੀ ਉਹ ਸਾਰਾ ਕਾਂਗਰਸ ਪਾਰਟੀ ਨੇ ਕੀਤੀਆਂ ਸੀ ਜੀ। ਠੀਕ ਹੈ, ਇਹਨਾਂ ਨੇ ਉੱਤੇ ਝੂਠ ਆਪਣੀਆਂ ਫੋਟੋਆਂ ਲਾ ਕੇ ਲੋਕਾਂ ਨੂੰ, ਪਰ ਲੋਕਾਂ ਨੂੰ ਸਭ ਕੁਝ ਪਤਾ ਲੱਗ ਗਿਆ ਜੀ। 2019 ਚ ਲੋਕ ਦੱਸਣਗੇ ਜੀ ਵੀ ਕਿਹਨੂੰ ਵੋਟ ਪਾਉਣੀਆਂ ਤੇ ਕਿਹਨੇ ਜਿੱਤਣਾ ਜੀ। ਇਹ ਤੇ ਗੱਲ ਹੋ ਗਈ ਜੀ ਸੈਂਟਰ ਦੀ, ਤੇ ਹੁਣ ਆਪਾਂ ਗੱਲ ਕਰਦੇ ਆ ਹਲਕਾ ਡੇਰਾ ਬਾਬਾ ਨਾਨਕ ਦੀ, ਜਿਹੜਾ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਹੀ ਅਸੀਂ ਇਸ ਵੇਲੇ ਬੈਠੇ ਹਾਂ, ਤੇ ਤੁਸੀਂ ਵੀ ਡੇਰਾ ਬਾਬਾ ਨਾਨਕ ਹਲਕੇ ਤੋਂ ਬਿਲੋਂਗ ਕਰਦੇ ਹੋ, ਕਿਹੜੀਆਂ ਕਿਹੜੀਆਂ ਪ੍ਰਾਪਤੀਆਂ ਰਹੀਆਂ ਨੇ ਡੇਰਾ ਬਾਬਾ ਨਾਨਕ ਹਲਕੇ ਦੇ ਲਈ ਦੇ ਵਿੱਚ ਕਾਂਗਰਸ ਪਾਰਟੀ ਦੀਆਂ ਲੋਕਾਂ ਦੇ ਉੱਪਰ? ਹਲਕਾ ਜੇ ਆਪਾਂ ਹਲਕਾ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਜੀ, ਸਾਡੇ ਜਿਹੜੇ ਲੀਡਰ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਨੇ ਅੰਤ ਤੱਕ ਲੀਡਰ ਨੇ, ਨਿਰਧਾਰਕ ਲੀਡਰ ਨੇ ਜੀ, ਉਹਨਾਂ ਨੂੰ ਮਾਝੇ ਦੇ ਜਰਨੈਲ ਦਾ ਨਾਮ ਦਿੱਤਾ ਗਿਆ, ਤੇ ਮੇਰੇ ਹਿਸਾਬ ਨਾਲ ਉਹ ਬਿਲਕੁਲ ਠੀਕ ਕੀਤਾ ਗਿਆ ਜੀ। ਸਭ ਤੋਂ ਪਹਿਲਾਂ ਜੇ ਅਸੀਂ ਗੱਲ ਕਰੀਏ, ਜਿਹੜੇ ਕੈਂਪ ਲਗਾਏ ਨੇ ਲੋਕਾਂ ਦੇ, ਬੁਢਾਪਾ ਪੈਨਸ਼ਨ ਦੇ, ਮੈਡੀਕਲ ਕੈਂਪ ਜੀ, ਜਿਹਦੇ ਵਿੱਚ ਆਪਾਂ ਨੂੰ ਰਾਸ਼ਨ ਕਾਰਡਾਂ ਦਾ, ਜਿਹਦੇ ਅਜੇ ਪੰਜਾਬ 'ਚ ਕਿਤੇ ਕੈਂਪ ਨਹੀਂ ਲੱਗੇ, ਸਾਡੇ ਕੈਂਪ ਰੰਧਾਵਾ ਸਾਹਿਬ ਨੇ ਲਗਾਏ ਆ ਹਰ ਜਿਹਦੇ ਜਿੰਨਾ 30-30, 35-35 ਪਿੰਡਾਂ ਦਾ ਇਕੱਠਾ ਕੈਂਪ ਲਗਾਇਆ ਜੀ। ਉਹ ਏਡੀ ਵਧੀਆ ਸਕੀਮ ਨਾਲ ਰੰਧਾਵਾ ਸਾਹਿਬ ਨੇ ਕੈਂਪ ਲਗਾਇਆ ਕਿ 95% ਪੈਨਸ਼ਨ ਲੱਗ ਗਈ, 95% ਬੁਢਾਪਾ ਪੈਨਸ਼ਨਾਂ ਲੱਗ ਗਈਆਂ, ਦੂਸਰੀਆਂ ਜਿਹੜੀਆਂ ਮੈਡੀਕਲ ਜਿਹੜੇ ਬੀਮੇ ਦੇ ਚੱਲ ਰਹੇ ਉਹ ਕਰਵਾਏ ਆਪਾਂ ਜੀ, ਇੱਕ ਜਿਹੜੇ ਹੈਗੇ ਆ ਕਰਾਏ ਆਪਾਂ, ਜਿਹੜੇ ਲੇਬਰ ਦੇ ਬੀਮੇ ਆ ਉਹ ਕਰਵਾਏ ਪੰਜਾਬ ਸਰਕਾਰ, ਜਿਹੜਾ ਲੇਬਰ ਹਾਂਜੀ ਹਾਂਜੀ, ਜਿਹੜਾ ਹੋਰ ਆਪਾਂ ਜਿੱਦਾਂ ਕਹਿ ਸਕਦੇ ਹੋ ਜਿਹੜੇ ਰਾਸ਼ਨ ਕਾਰਡ
ਜਿਹੜੀ ਚੀਜ਼ਾਂ ਜ਼ਮੀਨ ਨਾਲ ਜੁੜੀਆਂ, ਜਿਹੜੀਆਂ ਗਰੀਬ ਬੰਦਾ ਜਾ ਕੇ ਦਫ਼ਤਰਾਂ 'ਚ ਧੱਕੇ ਖਾਂਦਾ ਸੀ, ਉਹ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੇ ਇੱਕ ਥਾਂ ਹੀ ਸਾਰੇ ਅਫਸਰ ਬਿਠਾ ਕੇ ਅਤੇ ਲੋਕਾਂ ਦੀਆਂ ਲੋੜਾਂ ਨੂੰ ਪੂਰੀਆਂ ਕੀਤਾ। ਇਹ ਜਿਹੜੀਆਂ ਲੋਕਾਂ ਦੇ ਜ਼ਮੀਨ ਨਾਲ ਜੁੜੀਆਂ ਲੋੜਾਂ ਨੇ, ਜਿਹੜਾ ਗਰੀਬ ਬੰਦਾ ਉਹਨੂੰ ਹੈਗਾ ਵੀ ਮੈਨੂੰ ਰਾਸ਼ਨ ਟਾਈਮ ਨਾਲ ਮਿਲੇ, ਮੈਨੂੰ ਪੈਨਸ਼ਨ ਮਿਲੇ, ਜੇ ਉਹਦੇ ਵਿੱਚ ਵੀ ਲੋਕਾਂ ਨੂੰ ਧੱਕੇ ਮਿਲਣ ਅਤੇ ਉਹ ਮੈਨੂੰ ਨਹੀਂ ਲੱਗਦਾ ਵੀ ਉਹ ਠੀਕ ਹੋਊਗਾ। ਪਰ ਜਿਹੜਾ ਇਹ ਕੈਂਪ ਲੱਗੇ ਨੇ ਇਹ ਰੰਧਾਵਾ ਸਾਹਿਬ ਨੂੰ 2019 ਵਿੱਚ, ਮਤਲਬ ਜੇ 45,000 ਜਿੱਤੇ ਆਪਾਂ ਐਮ ਪੀ ਇਲੈਕਸ਼ਨ 'ਤੇ, ਤਾਂ ਆਪਾਂ ਘੱਟੋ ਘੱਟ 50-55,000 ਵੋਟਰ ਹੈਗਾ। ਇਹ ਹੁੰਗਾਰਾ ਦੇਣਗੇ ਲੋਕ ਵੀ ਠੀਕ ਹੈ ਵੀ ਹੈ ਕੰਮ ਬਿਲਕੁਲ ਠੀਕ। ਜੀ ਇਹ ਸਨ ਮਨੀਸ਼ ਮਹਾਜਨ, ਜਿਨ੍ਹਾਂ ਨੇ ਬਹੁਤ ਹੀ ਵਿਸਤਾਰ ਦੇ ਨਾਲ ਜਿਹੜੀਆਂ ਪੰਜਾਬ ਸਰਕਾਰ ਦੀਆਂ ਜਿਹੜੀਆਂ ਸਾਰੀਆਂ ਪ੍ਰਾਪਤੀਆਂ ਤੋਂ ਸਾਨੂੰ ਲੋਕਾਂ ਨੂੰ ਅਤੇ ਸਾਡੇ ਦਰਸ਼ਕਾਂ ਨੂੰ ਜਿਹੜਾ ਜਾਣੂ ਕਰਵਾਇਆ। ਅਤੇ ਹੁਣ ਇਸ 'ਤੇ ਇਸ ਜਿਹੜਾ ਗੱਲਬਾਤ 'ਤੇ ਵਿਰਾਮ ਲਾਉਂਦੇ ਹਾਂ, ਅਤੇ ਮੈਂ ਜਲਦੀ ਹੀ ਦੁਬਾਰਾ ਫਿਰ ਮਨੀਸ਼ ਮਹਾਜਨ ਜੀ ਦੇ ਨਾਲ ਹਾਜ਼ਰ ਹੋਵਾਂਗਾ ਅਗਲੀਆਂ ਸਰਕਾਰ ਦੀਆਂ ਪ੍ਰਾਪਤੀਆਂ 'ਤੇ ਚਰਚਾ ਕਰਨ ਦੇ ਲਈ। ਤੁਸੀਂ ਦੇਖਦੇ ਰਹੋ ਦਿਵਿਆ ਪੰਜਾਬ ਟੀਵੀ।